देसी पंजाब मेरा देसी पंजाब, देसी पंजाब मेरा देसी पंजाब, देसी की जिन्ना जी रज रज पी है पूरा लाजवाब, देसी पंजाब मेरा देसी पंजाब, देसी पंजाब मेरा देसी पंजाब। सत श्री अकाल जी, गुरनाम सिद्धू हाजर है प्रोग्राम लैके देसी पंजाब। ते अज असीं पहुंचे हाँ कस्बा धूरी के नाल लगता पिंड जी कातरों। आओ फिर कातरों दी गलियां च लैके चलदा तुहानू, आ जाओ मेरे नाल। देसी पंजाब मेरा देसी पंजाब। बापू सत श्री अकाल। ਕਿਵੇਂ ਹੋ ਠੀਕ ਠਾਕ ਜੀ ਛਾਵਾਂ ਮਾਣੀ ਜਾਂਦੇ ਹੋ ਹਾਂ ਜੀ ਹਾਂ ਜੀ ਬਾਪੂ ਕਿਵੇਂ ਮੁੱਛ ਬੜੀ ਖੜੀ ਕੀਤੀ ਕੀ ਚੱਕਰ ਹੈ ਹੁਣ ਫਿਰ ਕਰਕੇ ਕੀ ਕੱਟਣੀ ਤਾਂ ਹੈ ਨਹੀਂ ਕੱਟਣੀ ਨਹੀਂ ਤਿੱਖੀ ਬਹੁਤ ਹੈ ਉਹ ਜੀ ਹੈ ਕਿਵੇਂ ਉਹ ਜੀ ਬੰਦਾ ਅੱਛਾ ਫੌਜੀ
ਫੌਜ ਦੀ ਲਾਈਫ ਹੈ ਉਹ ਮਤਲਬ ਰੂਟੀਨ ਬਣੀ ਰਹਿੰਦੀ ਹੈ ਉੱਠਣਾ ਕਿੰਨੇ ਵਜੇ ਆ ਬ੍ਰੇਕਫਾਸਟ ਲੰਚ ਕਿੰਨੇ ਵਜੇ ਆ ਡਿਊਟੀ ਜਾਣਾ ਤਾਂ ਉਸ ਟਾਈਮ ਜਾਣਾ ਹੀ ਜਾਣਾ ਹੁਣ ਇੱਥੇ ਆ ਕੇ ਫ੍ਰੀ ਹੋ ਗਏ ਐਂ ਲੱਗਦਾ ਵੀ ਡਰ ਹੁੰਦਾ ਜਿਹੜਾ ਉਹ ਉਠਾਉਂਦਾ ਬੰਦੇ ਨੂੰ ਕੋਈ ਡਰ ਵੀ ਹੁੰਦਾ ਕੁਛ ਫਿਰ ਉੱਥੇ ਜਾ ਕੇ ਵਰਦੀ ਪਹਿਨ ਕੇ ਜਜ਼ਬਾ ਵੀ ਹੋ ਜਾਂਦਾ ਆਦਤ ਔਰ ਜਜ਼ਬਾ ਕੀ ਬਾਤ ਆ ਕੀ ਸੰਗਰੂਰੀ ਅਸਲੀ ਪੱਗ ਹਨਾ ਇਸ ਇਲਾਕੇ ਦੀ ਕੀ ਕੰਮ ਕਰਦੇ ਹੋ ਸਕੂਟਰ ਮੋਟਰਸਾਈਕਲ ਦਾ ਜੀ ਅੱਛਾ ਤੁਹਾਡਾ ਕੰਮ ਹੈ ਹਾਂ ਜੀ ਹਾਂ ਜਿਹੜਾ ਕਿੰਨੇ ਚਿਰ ਹੋ ਗਿਆ ਕੰਮ ਕਰਦੇ ਨੂੰ ਮੈਨੂੰ ਹੋ ਗਏ 25-30 ਸਾਲ ਕੰਮ ਕਰਦੇ ਨੂੰ ਜੀ 25-30 ਸਾਲ ਹੋ ਗਏ ਹਾਂ ਜੀ 25-30 ਸਾਲ ਤੋਂ ਲਗਾਤਾਰ ਕਰ ਰਿਹਾ ਹਾਂ ਜੀ ਉਦੋਂ ਤਾਂ ਹੋਰ ਹੋਵੇ ਆ ਜਿਵੇਂ ਨਵੇਂ ਸਕੂਟਰ ਆ ਗਏ ਮੋਟਰ ਉਹਨਾਂ ਵੱਲ ਜੈਦੀ ਜਾਵਾ ਰਾਜਦੂਤ ਸਾਰੇ ਆਉਂਦੇ ਸੀ ਪਹਿਲਾਂ ਹੀ ਉਦੋਂ ਹਾਂ ਇਹ ਬੋਲਟ ਮੋਟਰਸਾਈਕਲ ਆਉਂਦਾ ਸੀ ਤੁਹਾਨੂੰ ਦਾਤ ਚ ਕਿਹੜਾ ਮਿਲਿਆ ਸੱਚੀ ਦੱਸੋ ਨਾ ਦਾਤ ਚ ਕੁਝ ਨਹੀਂ ਲਿਆ ਆਪਾਂ ਨੇ ਤੀਵੀਂ ਲਈ ਲੈ ਅੱਛਾ ਇਹ ਕਹਤਾ ਵੀ ਤੀਵੀਂ ਚਾਹੀਦੀ ਹੈ ਮੈਨੂੰ ਕੋ ਬਾਈਕ ਨਹੀਂ ਹੋਰ ਕੁਝ ਨਹੀਂ ਚਾਹੀਦਾ ਅੱਛਾ ਅੱਛਾ ਬਾਪੂ ਤੁਸੀਂ ਕਿਹੜਾ ਲਿਆ ਮੋਟਰਸਾਈਕਲ ਸੱਚੀ ਦੱਸੋ ਬੋਲਟ ਬੋਲਟ ਲਿਆ ਸੀ ਘਰੋਂ ਅਮੀਰ ਲੱਗਦੇ ਆ ਨਾ ਬਾਪੂ ਤੇ ਤੁਸੀਂ ਫੌਜੀ ਸਾਹਿਬ ਆਪਾਂ ਕੋਈ ਨਹੀਂ ਲਿਆ ਕੋਈ ਨਹੀਂ ਲਿਆ ਨਾ ਇਹ ਫਿਰ ਚੱਕਰ ਕੀ ਹੈ ਦਾਜ ਮੰਗਿਆ ਇਹਨਾਂ ਨੇ ਦੱਸੋ ਇਹ ਨਾ ਫਿਰ ਬੋਡੀ ਤੇ ਬੋਲਟ ਵਾਲੀ ਸੀ ਨਾ ਅੱਛਾ ਬੋਡੀ ਬੋਲਟ ਚੱਲ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਹਾਂ ਕਿਹੜਾ ਸਟਾਈਲ ਮੈਨੂੰ ਦੱਸੋ ਇਹੀ ਆ ਸਾਫਾ ਬਣਨਾ ਇਹ ਕੰਮ ਵਾਲਾ ਸਟਾਈਲ ਆ ਜੀ ਅੱਛਾ ਇਹ ਕੰਮ ਵਾਲਾ ਹਾਂ ਕੰਮ ਤੋਂ ਆਏ ਸੀ ਮੈਸਤਰੀ ਲੱਗਿਆ ਹੋਇਆ ਸੀ ਕਰੇ ਉਹਦੇ ਅੱਛਾ ਇਦਾਂ ਬੰਦੇ ਆ ਹਾਂ ਇਹੀ ਐਂ ਖਿਲਾਰ ਕੇ ਜਾ ਬਸ ਧੁੱਪ ਨਹੀਂ ਲੱਗਦੀ ਫਿਰ ਬਾਪੂ ਸੱਚੀ ਦੱਸੋ ਜਵਾਨੀ ਵੇਲੇ ਬਥੇਰੇ ਪੈਰੇ ਗਾਲੇ ਗਾਲੇ ਨੇ ਹਾਏ ਕਿੱਦਾਂ ਕਿੱਦਾਂ ਸਵੇਰੇ ਲਾਈਆਂ ਨੇ ਢੋਲੇ ਦੀਆਂ ਲਾਈਆਂ ਕਿੱਦਾਂ ਇੱਕ ਤੇ ਦੱਸ ਦਿਓ ਕਿਹੜੀ ਲਾਈ ਢੋਲੇ ਬਸ ਲਾਈ ਗਿਆ ਹੁਣ ਭੁੱਲ ਗਏ ਅੱਛਾ ਭੁੱਲ ਗਏ ਆਹ ਤੁਹਾਡੇ ਹਾਣੀ ਇਹ ਦੱਸਣਗੇ ਦੱਸੋ ਬਾਪੂ ਮੜੀ ਵੱਡਾ ਤੁਹਾਡੇ ਤੇ ਫਿਰ ਤਾਂ ਸਾਰੀਆਂ ਜਾਣਦਾ ਹੁਣ ਨਹੀਂ ਮੈਂ ਘੱਟ ਜਾਣਦਾ ਇਹਨਾਂ ਬਾਰੇ ਇਹਨਾਂ ਦੇ ਸਾਥੀ ਹੋਰ ਸੀ ਇਹਨਾਂ ਦੇ ਸਾਥੀ ਉਹ ਪਰਲੇ ਲੱਗਦੇ ਮੈਨੂੰ ਇਹਨਾਂ ਦੀਆਂ ਗੱਲਾਂ ਸੁਣਾਉਣੀਆਂ ਮੈਂ ਗੱਲਾਂ ਸੁਣਨੀਆਂ ਬਾਪੂ ਦੀਆਂ ਦੂਜੇ ਕਬਾੜਦਾ ਨਹੀਂ ਤਾਂ ਸੁਣਾਈ ਦੇਖੋ ਤੁਹਾਡੇ ਡਰਦੇ ਨੀ ਸੁਣਾਉਂਦੇ ਮੈਂ ਜਿੱਥੋਂ ਤੱਕ ਹਿਸਾਬ ਲਾ ਲਿਆ ਹਨਾ ਤੁਹਾਡੇ ਸਾਰੇ ਸ਼ਰਾਬ ਮਤਲਬ ਡਰਦੇ ਆ ਉਹ ਵੀ ਡਰ ਗਿਆ ਤੁਹਾਡੇ ਤੋਂ ਵੱਡੇ ਵੀ ਮੈਂ ਤਾਂ ਵੱਡਾ ਗਰਮੀ ਜ਼ਿਆਦਾ ਤਾਂ ਕਰਕੇ ਰੱਖ ਦੇਣਾ ਚਲੋ ਹੋਰ ਤਕੜੇ ਹੋ ਸਿਹਤਾਂ ਸੁਹਤਾਂ ਪੇਟ ਪ੍ਰੋਗਰਾਮ ਦੇਖਦੇ ਹੋ ਸੱਚੀ ਦੱਸਣਾ
ਬੇਬੇ ਸਤਿ ਸ਼੍ਰੀ ਅਕਾਲ ਤਕੜੇ ਹੋ ਹਾਂ ਤਕੜੇ ਬੇਟੇ ਕੀ ਹਾਲ ਚਾਲ ਠੀਕ ਹੋ ਬਹੁਤ ਵਧੀਆ ਬੇਬੇ ਨਾਂ ਕੀ ਤੁਹਾਡਾ ਮਲਕੀਤ ਕੌਰ ਮਲਕੀਤ ਕੌਰ ਇਹ ਤਾਂ ਕੁੜੀਆਂ ਵਾਲੇ ਨਾਂ ਹੁੰਦੇ ਬੁੜੀਆਂ ਵਾਲਾ ਸਰ ਕੁੜੀਆਂ ਵਾਲਾ ਹੁੰਦੇ ਨਵਾਂ ਜਿਹਾ ਨਾਂ ਲੱਗਿਆ ਉਹਨਾਂ ਨੂੰ ਤੁਹਾਡੇ ਵੇਲੇ ਤਾਂ ਬਿਸ਼ਨ ਕੌਰ ਬਚਨ ਕੌਰ ਇਹੋ ਜਿਹੇ ਹੁੰਦੇ ਸੀ ਬਸ ਮੇਰੇ ਮਾਂ ਬਾਪ ਨੇ ਹਜੇ ਰੱਖਤਾ ਹਾਂ ਕਿੰਨੀ ਉਮਰ ਹੋ ਗਈ ਬੇਬੇ 60 ਸਾਲ ਦੀ 60 ਸਾਲ ਹੈ ਅਜੇ ਤਾਂ ਕੁਛ ਵੀ ਨਹੀਂ ਖੁੰਡੀ ਹੋਣੀ ਫੜ ਲਈ ਤੁਸੀਂ ਖੁੰਡੀ ਫੜ ਲਈ ਗੋਡੇ ਦੇ ਕਿਹਾ ਬੱਚਿਆਂ ਨੂੰ ਇਹ ਆਖੇ ਨਹੀਂ ਲੱਗਦਾ ਤਾਂ ਫੜੀ ਖੁੰਡੀ ਨਹੀਂ ਬੱਚੇ ਤਾਂ ਬਹੁਤ ਸਿਆਣੇ ਨੇ ਅੱਛਾ ਹੈਲੋ ਕੀ ਨਾਂ ਤੁਹਾਡਾ ਹਰਮਨਿਤ ਹਰਮਨ ਹਰਮਨਿਤ ਹਰਮਨ ਹਰਮਨਿਤ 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 ਇਹ ਮੈਂ ਪਹਿਲੀ ਵਾਰੀ ਨਾਂ ਸੁਣਿਆ ਹੋਇਆ ਨਾ ਮੈਨੂੰ ਤਾਂ ਅੱਗੇ ਬੇਬੇ ਕਹਿਣ ਡੇ ਸੀ ਉਹ ਕੰਨ 'ਚ ਕਹਿ ਕਹਿੰਦੇ ਉਹ ਬੇਬੇ ਨੂੰ ਗਾਣੇ ਬਹੁਤ ਹੁੰਦੇ ਨਾ ਨਾ ਕਹਿੰਦੇ ਆਪਣੇ ਵੇਲੇ ਮੁਹੰਮਦ ਸਦੀਕ ਦੇ ਬੇਬੇ ਗਾਉਂਦੀ ਗਾਣੇ ਨਹੀਂ ਨਹੀਂ ਵਿਆਹ ਵੇਲੇ ਲੱਗੇ ਸਾਡੇ ਵੇਲੇ ਮੁਹੰਮਦ ਸਦੀਕ ਉਦੋਂ ਲੱਗੇ ਸੀਗੇ ਵਿਆਹ 'ਚ ਦੇਖੇ ਨੀ ਇੰਗੇਜਮੈਂਟ ਵੇਲੇ ਸੀਗੇ ਇੱਕ ਦਿਨ ਪਹਿਲਾਂ ਘੁੰਡ ਕੱਢ ਕੇ ਵੇਖਿਆ ਤੁਹਾਡੇ ਵੇਲੇ ਘੁੰਡ ਬਹੁਤ ਕੱਢਦੀਆਂ ਸੀ ਬੀਬੀਆਂ ਨਹੀਂ ਕੱਢਿਆ ਨਹੀਂ ਹੈਗਾ ਅੱਛਾ ਤੂੰ ਘੁੰਡ ਨਹੀਂ ਕੱਢਦੇ ਫਿਰ ਨਹੀਂ ਕੱਢੇ ਉਹ ਮੈਰਿਜ ਤੋਂ ਇੱਕ ਦਿਨ ਪਹਿਲਾਂ ਲੱਗੇ ਸੀਗੇ ਮੈਰਿਜ ਤੋਂ ਪਹਿਲਾਂ ਇੱਕ ਦਿਨ ਸਹੁਰਿਆਂ ਦੇ ਪਿੰਡ ਇੱਥੇ ਲੱਗੇ ਸੀ ਕਾਤਰੋਂ 'ਚ ਕਾਤਰੋਂ 'ਚ ਲੱਗੇ ਸੀ ਇੱਥੇ ਤੁਸੀਂ ਨਹੀਂ ਵੇਖਿਆ ਨਹੀਂ ਦੇਖਿਆ ਹੈਗੀ ਤੇ ਤੁਸੀਂ ਉਸ ਰਿਹਾੜ ਨਹੀਂ ਕੀਤਾ ਮੈਨੂੰ ਲੈ ਕੇ ਚਲੋ ਮੁਹੰਮਦ ਸਦੀਕ ਉਦੋਂ ਤਾਂ ਪਿੰਡਾਂ ਦੇ ਪਿੰਡ ਹੀ ਸੀਗੇ ਵੇਖਣ ਆਉਂਦੇ ਸੀ ਨਾ ਦੇਖਤੇ ਤਾਂ ਪਿੰਡ ਇੱਥੇ ਸੀਗੇ ਅੱਛਾ ਮੰਡੀ ਦੇ ਵਿੱਚ ਇੱਥੇ ਪ੍ਰੋਗਰਾਮ ਵੱਡਾ ਇਹਨਾਂ ਰੱਖਿਆ ਹੋਇਆ ਸੀਗਾ ਅੱਛਾ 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 ਇੱਥੇ ਇੱਥੇ ਵੇਖ ਤੇ ਤੁਸੀਂ ਰੌਲਾ ਪਾਉਣਾ ਸੀ ਬਰਾਤ ਨਾਲ ਲੈ ਕੇ ਆਓ ਉਹਨੂੰ ਕਿਹੜਾ ਪੁੱਛਦਾ ਹੁੰਦਾ ਸੀ ਅੱਛਾ ਉਹ ਤਾਂ ਕੁੜੀਆਂ ਨੂੰ ਕੋਈ ਪੁੱਛਦਾ ਵੀ ਨਹੀਂ ਸੀ ਉਹਨੂੰ ਕਿਹੜਾ ਪੁੱਛਦਾ ਸੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਤਕੜੇ ਹੋ ਹਾਂਜੀ ਵੀਰ ਤੁਹਾਡਾ ਕੀ ਨਾਂ ਅਮਨਦੀਪ ਜੀ ਅਮਨਦੀਪ ਇਹ ਬੱਚੇ ਤੁਹਾਡੇ ਹਾਂਜੀ ਮੇਰੀ ਬੇਟੀ ਹੈ ਜੀ ਇਹ ਗਾ ਲੈਂਦੀ ਆ ਹਾਂਜੀ ਗਾਇਓ ਫਿਰ ਗਾਓ ਬੇਟਾ ਚੱਲ ਸੁਣਾ ਦੋ ਬੀਬੀ ਸੁਣਾ ਦੇ ਨਹੀਂ ਸੁਣਾਉਣਾ ਕੋਈ ਕੋਈ ਵੀ ਸੁਣਾ ਦੋ ਲੈ ਇਹਨੂੰ ਕੁਛ ਆਉਂਦਾ ਨਹੀਂ ਤੁਸੀਂ ਐਵੇਂ ਕਹੀ ਜਾਂਦੇ ਹੋ ਨਹੀਂ ਆਉਂਦਾ ਚੱਲ ਬਾਪੂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਠੀਕ ਹੋ ਹਾਂਜੀ ਹਾਂ ਠੀਕ ਠਾਕ ਢਿੱਲੇ ਲੱਗਦੇ ਹੋ ਨਹੀਂ ਨਹੀਂ ਢਿੱਲੇ ਗਣ ਹੁਣ ਅਸੇ ਹੁਣ ਮੈਨੂੰ ਲੱਗਿਆ ਠੀਕ ਮੈਂ ਤਾਂ ਡਰ ਜਿਹਾ ਲੱਗਣ ਲੱਗਿਆ ਮੈਂ ਕਿਹਾ ਠੀਕ ਕਿਵੇਂ ਉਹ ਲੱਗਦੇ ਹਾਂ ਢਿੱਲੇ ਹੀ ਲੱਗਦੇ ਹਾਂ ਹਾਂਜੀ ਹਾਂ ਠੀਕ ਆ ਠੀਕ ਹੋ ਆਂਟੀ ਸਾਡੀ ਕੋਈ ਕਹਿੰਦੀ ਤਾਂ ਨਹੀਂ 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 ਕੁਛ ਨਹੀਂ ਕਹਿੰਦੀ ਦੱਸ ਦਿਓ ਨਾ ਨਾ ਕੁਛ ਨਹੀਂ ਕਹਿੰਦੀ ਐਂ ਜਾ ਕਰ ਲੱਭੇ ਮਗਰ ਤਾਂ ਨਹੀਂ ਸੇਕਦੇ ਨਹੀਂ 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 ਕਿਤੇ ਨਾਲ ਬੰਦੇ ਦਾ ਦਰਦ ਜਿਹੜਾ ਹੁੰਦਾ ਉੱਥੇ ਹੱਥ ਚਲੇਗਾ ਨਹੀਂ ਨਹੀਂ ਕੁਛ ਨਹੀਂ ਉਹਦਾ ਗਰਮੀ ਹੁੰਦੀ ਹੈ ਅੱਛਾ ਗਰਮੀ ਹੁੰਦੀ ਹੈ ਗਰਮੀ ਲੋਕਾਂ ਦਾ ਇੱਥੇ ਗਰਮੀ ਹੁੰਦੀ ਤੁਹਾਨੂੰ ਇੱਥੇ ਸਾਰੇ ਹੀ ਹੁੰਦੀ ਹੈ ਸਾਰਾ ਭਿੱਜਿਆ ਪਿਆ ਸਾਰੇ ਹੋਰ ਬਾਈ ਜੀ ਕਿਵੇਂ ਹੋ ਬਹੁਤ ਵਧੀਆ ਜੀ ਉਹ ਚਾਚਾ ਚਾਚਾ ਕਹਿਣ ਡਿਆ ਸੀ ਕਿਉਂ ਚਾਚਾ ਬਾਹੋ ਚਾਚਾ ਬਾਹੋ ਹਾਂਜੀ ਚਾਚਾ ਬਾਹੋ ਕਹਿੰਦੇ ਚਾਚਾ ਬਾਹੋ ਕਹਿੰਦੇ ਕਾਹਤੋਂ ਕਹਿੰਦੇ ਬਸ ਮੁੰਡੇ ਪ੍ਰੋਡਿਊਸਰ ਹੋਣੀ ਨੇ ਉਹਨਾਂ ਦੀ ਆਦਤ ਬਣੀ ਹੋਈ ਹੈ ਅੱਛਾ ਉਹਨਾਂ ਦੀ ਆਦਤ ਹੈ ਹਾਂਜੀ ਹਾਂਜੀ ਇਸ ਕਰਕੇ ਕਹਿੰਦੇ ਚਾਚਾ ਜੀ ਜੀ ਹੋਰ ਠੀਕ ਹੋ ਹਾਂਜੀ ਸਰ ਠੀਕ ਠਾਕ ਚਾਚਾ ਕੋ ਆਗੇ ਕਿੰਨਾ ਕੋ ਆਨੰਦ ਮਿਲਦਾ ਬਹੁਤ ਜੀ ਦੇਖੋ ਠੀਕ ਹੈ ਕਿੰਨੇ ਖੁਸ਼ ਹੋ ਗਏ ਨਾ ਹਾਂਜੀ ਹਾਂਜੀ ਮਜ਼ਾ ਆਉਂਦਾ ਹਾਂਜੀ ਸਾਰੇ ਪਿੰਡ ਦੀਆਂ ਭਾਬੀਆਂ ਬਣਾ ਲਈਆਂ ਨਾ ਹਾਂਜੀ ਕਿਆ ਵਾ ਹੋਰ ਬਾਈ ਜੀ ਠੀਕ ਠਾਕ ਹੋ ਹਾਂਜੀ ਬਾਈ ਹਾਏ ਹਾਏ ਕੀ ਕੰਮ ਕਰਦੇ ਹੋ ਕੰਮ ਬਾਈ ਕੰਮ ਤਾਂ ਕਾਫੀ ਕਰਦੇ ਆ ਕੰਮ ਇੱਕ ਅੱਧਾ ਛੱਡੇ ਨੇ ਪਰ ਸਾਰੇ ਕੰਮ ਕਰੇ ਨੇ ਅੱਛਾ ਸਾਰੇ ਕਿਤੇ ਹਾਂਜੀ ਐਕਸਪੀਰੀਅੰਸ ਹਾਸਲ ਕਰ ਲੈ ਕੋਈ ਇੱਕ ਪੱਕਾ ਜਿਹਦੇ ਪ੍ਰਪੱਕ ਹੋ ਗਏ ਪ੍ਰਪੱਕ ਵੀਰ ਮੈਂ ਕੈਮਰਾਮੈਨ ਵੀ ਆ ਅੱਛਾ ਕੈਮਰਾਮੈਨ ਹੋਰ ਕਬੱਡੀ ਵੀ ਖੇਡਦੇ ਆ ਵੀਰੇ ਕਮੈਂਟਰੀ ਵੀ ਕਰਦੇ ਆ ਕਮੈਂਟਰੀ ਵੀ ਕਰਦੇ ਆ ਕਬੱਡੀ ਕਮੈਂਟਰੀ ਕਰਕੇ ਵਿਖਾ ਦਿਓ ਫਿਰ ਕਮੈਂਟਰੀ ਦੱਸੋ ਵੀਰੇ ਮੈਚ ਦੀ ਕਿਵੇਂ ਕਰਨਾ ਦੱਸੋ ਬਸ ਮੈਚ ਦੀ ਕਰ ਦਿਓ ਮੈਂ ਸ਼ੇਅਰ ਸੁਣਾਉਣਾ ਚੱਲ ਜੋ ਮਤਲਬ ਮੈਚਾਂ ਦਾ ਸ਼ੇਅਰ ਸੁਣਾਉਣਾ ਹਾਂ ਹਾਂ ਕਿ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਆ ਕੱਢਦਾ ਗਾਲ ਜਿਹੜਾ ਸਗੀ ਭੈਣ ਨੂੰ ਜਿਹਨੇ ਪਿਓ ਦੀ ਦਾੜੀ ਨੂੰ ਹੱਥ ਪਾ ਲਿਆ ਬੰਦਾ ਕਹਿੰਦਾ ਇਹੋ ਜਿਹੇ ਨੂੰ ਪੁੱਤ ਕਹਿਣ ਨੂੰ ਟੌਮ ਸੌਮ ਗਲੀਆਂ 'ਚ ਬੜੇ ਫਿਰਦੇ ਜੰਮਣੇ ਨਹੀਂ ਮਾਨ ਕਿਤੇ ਸਿੰਦੇ ਸੋਹਣਿਆ ਮਾਵਾਂ ਦੀ ਜੇ ਛਾਤੀ ਵਿੱਚੋਂ ਮਿਲਦੀ ਦਿਲੇਰੀ ਉਹ ਪੈਕਟਾਂ ਦੁੱਧ ਕਿੱਥੋਂ ਦਿੰਦੇ ਸੋਹਣਿਆ ਮਾਵਾਂ ਦੀ ਜੇ ਛਾਤੀ ਵਿੱਚੋਂ ਮਿਲਦੀ ਦਿਲੇਰੀ ਉਹ ਪੈਕਟਾਂ ਦੁੱਧ ਕਿੱਥੋਂ ਦਿੰਦੇ ਸੋਹਣਿਆ ਸਵਾਦ ਆ ਗਏ ਹੁਣ ਪਤਾ ਲੱਗ ਗਿਆ ਵੀ ਫੀਲਡ ਹੈਗਾ ਮਤਲਬ ਹੈਗਾ ਕੁਛ ਹਨਾ ਵੱਖ ਵੱਖ ਫੀਲਡਾਂ ਤਾਂ ਗਏ ਹਨਾ ਹਾਂਜੀ ਹਾਂਜੀ ਹੋਰ ਕਿਹੜੇ ਕਿਹੜੇ ਫੀਲਡ ਫਿਲਮ ਕੈਮਰਾਮੈਨ ਵੀ ਆਪਾਂ ਜੀ ਕਾਫੀ ਗੋਲ ਨਾਲ ਕਬੱਡੀ ਖੇਡਦੇ ਹਾਂ ਜੀ ਬਸ ਕਮੈਂਟਰੀ ਵੀ ਕਰਦੇ ਹਾਂ ਤਿੰਨ ਹੋਰ ਹੋਰ ਕਾਫੀ ਕੰਮ ਨੇ ਕੰਮ ਤਾਂ ਬਹੁਤ ਨੇ ਜੀ ਵਿਆਹ ਨਹੀਂ ਕਰਾਉਣਾ ਨਾ ਇੱਦਾਂ ਦਾ ਬਹੁਤ ਕੰਮ ਹੈ ਇੰਨੇ ਕੰਮਾਂ ਦੇ ਕੰਮ ਮੇਰੇ ਕੇ ਵਿਆਹ ਹੋ ਜਾਣਾ ਚਾਹੀਦਾ ਜਿੰਨੇ ਉਹ ਕੰਮ ਕਰਦਾ ਬੰਦਾ ਬਿਲਕੁਲ ਹੋਣਾ ਚਾਹੀਦਾ ਜੀ ਹੋਏ ਕਿੰਨੀ ਰੋਟੀ ਆ ਕਮੈਂਟਰੀ ਤੋਂ ਵੀ ਲਈ ਆਉਣੀ ਕਬੱਡੀ ਤੋਂ ਲਈ ਆਉਣੀ ਕੈਮਰੇ ਤੋਂ ਲਈ ਆਉਣਾ 30 ਟੱਪ ਗਿਆ ਨਾ ਨਾ ਬਾਈ ਉਮਰ ਆ ਚਾਚਾ ਕਹਿੰਦਾ 30 ਟੱਪ ਗਿਆ ਇਹ ਤਾਂ ਭਾਈ ਆ ਵੀ ਆਪਣਾ ਵੱਡਾ ਭਾਈ ਆ ਸਾਰੇ ਪਿੰਡ ਦਾ ਚਾਚਾ ਆ ਲੈ ਭਤੀਜਾ ਗਏ ਭਤੀਜਾ ਜੀ ਆਪਣਾ ਇਹ ਭਤੀਜਾ ਇਹ ਚੱਕਰ ਕੀ ਆ ਨਹੀਂ ਕਿਹੜਾ ਰੌਲਾ ਪੈਂਦਾ ਕਦੇ ਮੈਨੂੰ ਕਹਿੰਦਾ ਚਾਚਾ ਕਹਿੰਦਾ ਕਰ ਕਦੇ ਮੈਨੂੰ ਭਾਈ ਕਹਿੰਦਾ ਕਰ ਹੁਣ ਤੁਸੀਂ ਦੱਸੋ ਮੈਂ ਕਹਾਂਗੀ ਜੀ ਚਾਚਾ ਕਹਿੰਦਾ ਕਿੰਨਾ ਸੋਹਣਾ ਲੱਗਦਾ ਨਾ ਨਹੀਂ ਉਹ ਤਾਂ ਬੜਾ ਭਾਈ ਆਪਣਾ ਬੰਦੇ ਦਾ ਦਿਲ ਮਤਲਬ ਠਰਦਾ ਆਤਮਾ ਠਰਦੀ ਹੈ ਚਾਚਾ ਕਹਿੰਦੇ ਜੋ ਹਰ ਚਲੋ ਤੁਸੀਂ ਕਹਿੰਦੇ ਮੈਂ ਚਾਚਾ ਕਹਿੰਦਾ ਅੱਜ ਤੋਂ ਚਾਚਾ ਮੈਂ ਕੋਈ ਚਾਚਾ ਭਾਈ ਜੀ ਨਾਂ ਕੀ ਤੁਹਾਡਾ ਗੁਰਦੀਪ ਸਿੰਘ ਜੀ ਗੁਰਦੀਪ ਸਿੰਘ ਚਾਚਾ ਹੋ ਗਿਆ ਸਾਰੇ ਪਿੰਡ ਕਾਤਰੋਂ ਦਾ ਚਾਚਾ ਠੀਕ ਹੈ ਚਾਚਾ ਹਾਂਜੀ ਕੀ ਹਾਲ ਹੈ ਵਧੀਆ ਬੜਾ ਰੌਲਾ ਪਾਉਂਦਾ ਇਹ ਮੁੰਡਾ ਕਹਿੰਦਾ ਨਾਂ ਕੀ ਤੁਹਾਡਾ ਕੁਲਜਿੰਦਰ ਸਿੰਘ ਕੁਲਜਿੰਦਰ ਸਿੰਘ
ਧੀਆਂ ਵਾਲਾ ਬਾਪ ਜਦੋਂ ਕਰੇ ਆਸ ਕੀ ਨਾ ਕਦੇ ਸੁੱਖ ਰਹਿੰਦੀ ਆ ਬਿਲਕੁਲ ਬੁੱਢੀ ਉਮਰ ਚ ਜਦੋਂ ਚੜ੍ਹਦੀ ਜਵਾਨੀ ਫਿਰ ਲੈ ਬਹਿੰਦੀ ਆ ਇੱਜ਼ਤਦਾਰ ਜੋ ਦੇਖ ਦੂਜੇ ਦਾ ਕਲੇਸ਼ ਕੋਠੇ ਤੇ ਨੀ ਚੜ੍ਹਦੇ ਅਮਲੀ ਜਾਂ ਚੋਰ ਬੈਲੀ ਠੱਗ ਮਿੱਤਰੋ ਨਾ ਰਾਤੀ ਘਰੇ ਵੜਦੇ ਅਮਲੀ ਜਾਂ ਚੋਰ ਬੈਲੀ ਠੱਗ ਮਿੱਤਰੋ ਨਾ ਰਾਤੀ ਘਰੇ ਵੜਦੇ ਕੀ ਬਾਤ ਆ ਯਾਰ ਆਵਾਜ਼ ਬੜੀ ਸੋਹਣੀ ਆ ਉਹ ਕਰਦੇ ਸਪੋਰਟ ਯਾਰ ਮਿੱਤਰਾਂ ਦੇ ਫੈਨ ਨੀ ਸਰਦਾਰੀਆਂ ਕਲੱਬ ਮੁੰਡਾ ਕਰਦਾ ਜੁਆਇਨ ਨੀ ਕਰਦੇ ਸਪੋਰਟ ਯਾਰ ਮਿੱਤਰਾਂ ਦੇ ਫੈਨ ਨੀ ਸਰਦਾਰੀਆਂ ਕਲੱਬ ਮੁੰਡਾ ਕਰਦਾ ਜੁਆਇਨ ਨੀ ਬੰਨ ਲਾਇਆ ਨਾ ਸਮੁੰਦਰਾਂ ਦੇ ਨੀਰ ਰੁਕਦੇ ਨੀ ਕਦੇ ਵੈਰੀਆਂ ਉਹ ਵੈਰੀਆਂ ਦੇ ਅੱਗੇ ਨਾ ਸਰੀਰ ਮੁੱਚਦੇ ਨੀ ਕਦੇ ਵੈਰੀਆਂ ਵੈਰੀਆਂ ਦੇ ਅੱਗੇ ਨਹੀਂ ਉਹ ਸਿਰ ਚੁੱਕਦੇ ਨੀ ਕਦੇ ਵੈਰੀਆਂ ਕਿਆ ਬਾਤ ਆ ਯਾਰ ਤੁਹਾਡੇ ਪਿੰਡ ਦਾ ਸਿੰਗਰ ਹੀ ਬਹੁਤ ਆ ਯਾਰ ਅਸੀਂ ਐਵੇਂ ਬਾਹਰੋਂ ਸਿੰਗਰ ਲੈ ਕੇ ਆ ਗਏ ਹਨਾ ਕਿਆ ਬਾਤ ਹੋਰ ਬਾਈ ਕਿਵੇਂ ਆ ਹੱਸੀ ਜਾਣਾ ਨਾਲ ਲੱਗਿਆ ਹਨਾ ਗੱਲ ਹੀ ਸੁਣਾ ਦੇ ਫਿਰ ਘੈਂਟ ਜੀ ਵਧੀਆ ਜੀ ਠੀਕ ਠਾਕ ਵਧੀਆ ਜੀ ਇਹ ਚੱਕਰ ਕੀ ਭਰਜਾਈ ਸਾਡੀ ਨੇ ਇੱਕ ਮੁੱਛ ਥੱਲੇ ਨੂੰ ਕਰਦੀ ਇੱਕ ਤਾਂ ਕਰਦੀ ਉਹ ਵੀ ਤਾਂ ਕਰ ਲੈਂਦੇ ਨਹੀਂ ਨਹੀਂ ਇੱਧਰਲੀ ਡਿੱਗੀ ਆ ਵਿਆਹ ਤੋਂ ਬਾਅਦ ਕੋਈ ਨੀ ਪਤਾ ਲੱਗਦਾ ਕਿਹੜੀ ਮੁੱਛ ਡਿੱਗੀ ਕਿਹੜੀ ਨਹੀਂ ਕਿੰਨੇ ਚਿਰ ਹੋ ਗਏ ਮੁੰਡਾ ਦਿਮਾਗੀ ਬਹੁਤ ਤੇਜ਼ ਆ ਜੀ ਦਿਮਾਗੀ ਤੇਜ਼ ਆ ਹਾਂ ਜਦੋਂ ਅਸੀਂ ਸ਼ੁਰੂ ਤੋਂ ਖੇਡਦੇ ਰਹੇ ਸਾਡਾ ਸਕੋਰ ਇਹੀ ਗਿਣਦਾ ਹੁੰਦਾ ਸੀ ਇਹਦਾ ਨਾਮ ਕੰਪਿਊਟਰ ਰੱਖਦਾ ਸੀ ਅੱਛਾ ਕੰਪਿਊਟਰ ਰੱਖਿਆ ਪੂਰਾ ਨਾਮ ਕੀ ਗੁਰਸੇਵਕ ਜੀ ਗੁਰਸੇਵਕ ਕੰਪਿਊਟਰ ਕਿਆ ਬਾਤ ਉਹ ਵੀ ਖੁਸ਼ ਰਹਿੰਦਾ ਨਾ ਪਹਿਲਾ ਬੰਦਾ ਵਿਆਹ ਤੋਂ ਬਾਅਦ ਇੰਨਾ ਖੁਸ਼ ਹੈ ਨਾ ਖੁਸ਼ੀ ਰਹੀਦਾ ਜੀ ਚਲੋ ਜਿਉਂਦੇ ਰਹੋ ਬਾਈ ਮਾਤਾ ਸਤਿ ਸ਼੍ਰੀ ਅਕਾਲ ਤਗੜੇ ਹੋ ਬੀਬੀਆਂ ਦਾ ਦੋ ਨੀ ਮਾਣ ਚਾਰ ਪੰਜ ਅੱਛਾ ਪਹਿਲੇ ਇੱਧਰ ਕਰ ਲਾ ਅੱਛਾ ਵੱਡੇ ਮੈਂ ਬੀਬੀਆਂ ਦਾ ਦੋ ਨੀ ਮਾਣ ਚਾਰ ਜੁੜੀਆਂ ਖੜੀਆਂ ਬਸ ਇਹੀ ਛੋਟਾ ਹੈ ਮੈਂ ਉਮਰ ਚ ਵੱਡੇ ਨੇ ਕਿਆ ਬਾਤ ਹੈ ਸੱਚੀ ਗੱਲ ਆਹੀ ਪਿੰਡਾਂ 'ਚ ਮਿਲਦੀਆਂ ਆ ਕਰਤਾ ਲਈ ਹੁਣ ਮੈਂ ਕੀ ਕਰਨੀ ਆ ਹੋਰ ਕਿਹੜੇ ਮੈਂ ਮੈਥ ਦੇ ਸਵਾਲ ਪੁੱਛਣੇ ਤੁਸੀਂ ਸੁਣਾਓ ਗੱਲ ਚੱਲ ਇੱਕ ਨਾ ਮੈਂ ਕੁਛ ਨੀ ਅਸੀਂ ਨਾ ਸਾਰੇ ਜਣੇ ਇੱਥੇ ਬਹਿ ਜਾਂਦੇ ਹਨਾ ਇੰਜੋਏ ਕਰਦੇ ਹਨਾ ਅੱਛਾ ਤੇ ਅਸੀਂ ਕਈ ਵਾਰ ਜੇ ਕੋਈ ਖਾਣਾ ਖੁਣਾ ਅਲੱਗ ਅਲੱਗ ਬਣਿਆ ਹੁੰਦਾ ਨਾ ਅਸੀਂ ਇੱਥੇ ਇਕੱਠੇ ਬਹਿ ਕੇ ਖਾਂਦੇ ਹਨਾ ਬਿਨ ਝੱਟ ਹੱਸ ਖੇਡ ਲੈਂਦੇ ਹਾਂ ਇੱਥੇ ਹਾਂ ਇੱਥੇ ਆਹ ਜਗ੍ਹਾ ਤੇ ਜੇ ਅਸੀਂ ਬਾਹਰ ਅੰਦਰ ਜਾਂਦੇ ਹਾਂ ਕਿਤੇ ਘੁੰਮਣ ਜਾਂਦੇ ਹਾਂ ਇੱਧਰ ਨੂੰ ਸੈਰ ਸੂਰ ਕਰਨ ਚੱਲੇ ਫਿਰ ਅਸੀਂ ਉੱਥੇ ਮਜ਼ਾਕ ਕਰਦੇ ਹਾਂ ਕਦੇ ਕੋਈ ਰੋ ਲੈਂਦਾ ਕੋਈ ਹੱਸ ਲੈਂਦਾ ਕੋਈ ਦੁੱਖ ਸੁੱਖ ਕਰ ਲੈਂਦਾ ਆਪਦੇ ਹਨਾ ਤੇ ਕਦੇ ਕੋਈ ਹਾਸੇ ਖੇਡ ਵਾਲੀ ਗੱਲ ਵੀ ਕਰ ਲੈਂਦੇ ਹਾਂ ਅਸੀਂ ਜ਼ਿੰਦਗੀ ਸਾਡੀ ਇੰਜੋਏ ਕਰੀ ਜਾਂਦੇ ਰਾਜੀ ਅੱਛਾ ਐਂ ਕਰੀ ਜਾਂਦੇ ਇਹ ਤਾਂ ਬਾਹਲੀ ਵਧੀਆ ਜੀ ਹੋਰ ਵਸੇ ਹੀ ਆ ਵੀ ਐਂ ਕੀ ਪਤਾ ਕਦੋਂ ਰੱਬ ਦਾ ਸੁਨੇਹਾ ਆ ਜੇ ਤੁਹਾਡੀਆਂ ਚੁਗਲੀਆਂ ਇਹ ਕਰਦੀਆਂ ਦਾ ਚੁਗਲੀਆਂ ਜੋ ਸੈਰ ਕਰਨ ਜਾਣਾ ਕਰਦੀਆਂ ਚੁਗਲੀਆਂ ਹੌਸਲੀ ਦਾ ਰੋਖ ਨੋਹਾਂ ਦੀਆਂ ਗੱਲਾਂ ਕਰਦੀਆਂ ਦੱਸੋ ਨਾ ਹਜੇ ਮੇਰੇ ਤਾਂ ਆਈ ਨਹੀਂ ਨਾਲੇ ਕਹਿੰਦੇ ਮੁੰਡਾ ਵਿਆਹ ਲਿਆ ਨਾ ਮੈਂ ਇਹਨਾਂ ਨੇ ਵਿਆਹ ਲਿਆ ਹਜੇ ਹੁਣ ਚੁਗਲੀਆਂ ਬਣੀਆਂ ਹੀ ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਅੱਛਾ ਤੁਸੀਂ ਤੁਹਾਡੇ ਫਿਰ ਇਹ ਤੋਂ ਵੱਲ ਸਿੱਖਦੀਆਂ ਤੁਸੀਂ ਨਹੀਂ ਨਹੀਂ ਸਿੱਖਦੇ ਨਾ ਜੇ ਬੱਚੇ ਅੱਜ ਕੱਲ੍ਹ ਸਾਰੇ ਪੜ੍ਹੇ ਲਿਖੇ ਨੇ ਹੁਣ ਤਾਂ ਇਹ ਹੈ ਹੀ ਨਹੀਂ ਕੋਈ ਸੱਸ ਨੂੰਹ ਦੀ ਗੱਲ ਹੁਣ ਤਾਂ ਬੇਟੀ ਦੀ ਤਰ੍ਹਾਂ ਆਪਾਂ ਰੱਖਦੇ ਹਾਂ ਬੇਟੀ ਦੀ ਤਰ੍ਹਾਂ ਇਹ ਨਵਾਂ ਹੀ ਖਿਆਲ ਹੈ ਚੁਗਲੀਆਂ ਮੌਕਾ ਦਿੰਦੀਆਂ ਨਹੀਂ ਲੜਕੀਆਂ ਅੱਜ ਕੱਲ੍ਹ ਦੀਆਂ ਟਾਈਮ ਨਹੀਂ ਹੈਗਾ ਟਾਈਮ ਹੈਗਾ ਚੁਗਲੀਆਂ ਮੌਕਾ ਦਿੰਦੀਆਂ ਨੇ ਪੜ੍ਹੀਆਂ ਲਿਖੀਆਂ ਨੇ ਪੜ੍ਹੀਆਂ ਲਿਖੀਆਂ ਨੇ ਬਹੁਤ ਪਿਆਰ ਉਸੇ ਨੇ ਪੜ੍ਹ ਲੈਂਦੀਆਂ ਬਹੁਤ ਪਿਆਰ ਦਿੰਦੀਆਂ ਨੇ ਮਾਮਾ ਮਾਰੀ ਆ ਕੇ ਨਾ ਕਹਿ ਦਿੰਦੇ ਨੇ ਮੰਮੀ ਚਾਹ ਬਣਾਈਏ ਅਸੀਂ ਹੁਣ ਤੁਸੀਂ ਕੀ ਖਾਣਾ ਉਹਦੇ ਨੇ ਸਾਡੇ ਪਾਸੇ ਆਉਂਦਾ ਵੇਲੇ ਸਾਨੂੰ ਜਵਾਕ ਨੇ ਪੁੱਛ ਲਿਆ ਚਾਹ ਪਾਣੀ ਅੱਗੇ ਹੁਣ ਬੁੜੀਆਂ ਨੂੰ ਕੋਈ ਪੁੱਛਦਾ ਨਹੀਂ ਸੀ ਪਹਿਲਾਂ ਬੁੜੀਆਂ ਦੀ ਬਾਹਲੀ ਪੁੱਗਦੀ ਸੀ ਬੁੜੀਆਂ ਵਾਂਗੂ ਲੱਸੀ ਨਹੀਂ ਸੀ ਪੀਣ ਦਿੰਦੀਆਂ ਹੁਣ ਜਦੋਂ ਆਪਾਂ ਸਾਰਾ ਕੁਝ ਸੰਭਾਲ ਦਿੰਦੇ ਆਪੇ ਅਗਲੀ ਹੁਣ ਨੋਹਾਂ ਦੀ ਜਿਆਦੀ ਬੁਗਦੀ ਆ ਨਹੀਂ ਬੁਗਦੀ ਨਹੀਂ ਬਹੁਆ ਪਿਆਰ ਹੀ ਵਾਲਾ ਦਿੰਦੀਆਂ ਨੇ ਪਿਆਰ ਕਰਦੇ ਬਹੁਤ ਜਿਆਦਾ ਇੱਥੇ ਨੇੜੇ ਤਾਂ ਨਹੀਂ ਖੜੀ ਕਿਤੇ ਨਾ ਉਹ ਮੂੰਹ ਮੇਰੇ ਕੋਲ ਖੜੀ ਆ ਤਾਂ ਹੀ ਮੈਂ ਕਹਿੰਦਾ ਨੇੜੇ ਖੜੀ ਹੁੰਦੀ ਨਾ ਉਦੋਂ ਬੰਦਾ ਕਰਦਾ ਨਹੀਂ ਸਹੀ ਗੱਲ ਹੈ ਸਹੀ ਗੱਲ ਹੈ ਚਲੋ ਏਦਾਂ ਹੀ ਪਿਆਰ ਬਣਿਆ ਰਹੇ ਕੀ ਵਾਲਾ ਪਿਆਰ ਬਹੁਤ ਜਿਆਦੇ ਅਸੀਂ ਇੱਥੇ ਸਾਰੀਆਂ ਇਕੱਠੀਆਂ ਮੰਜੇ ਪੀੜੀਆਂ ਡਾ ਕੇ ਬਹਿਣੇ ਸ਼ਾਮ ਨੂੰ ਅੱਛਾ ਸ਼ਾਮ ਨੂੰ ਬਹਿਣੇ ਡੇਲੀ ਡੇਲੀ ਚਲੋ ਖਾਣੇ ਕੀ ਹੋ ਚੌਲ ਬਣਾਏ ਅੱਜ ਫਿਰ ਗੋੜ ਵਾਲੇ ਅੱਜ ਤਾਂ ਨਹੀਂ ਬਣਾਏ ਥੋੜੀ ਬਾਏ ਲੈ ਮੈਂ ਆਉਣਾ ਸੀ ਤੇ ਚੌਲ ਨਹੀਂ ਬਣਾਏ ਫਿਰ ਸਾਡੀ ਗੱਲ ਹੋਗੀ ਨਾ ਪਹਿਲਾਂ ਦੱਸਣਾ ਸੀ ਤੁਸੀਂ ਅਸੀਂ ਜਿਹੜਾ ਤੁਸੀਂ ਕਹਿੰਦੇ ਮੈਨੂੰ ਕੀ ਪਤਾ ਤੁਸੀਂ ਕਹਿੰਦੇ ਡੇਲੀ ਬਣੀ ਆ ਸੀ ਚੌਲ ਤਾਂ ਹੁਣ ਬਣਾ ਦੇਣਾ ਹੁਣ ਕੀ ਗੱਲ ਚਲੋ ਬਣਾਓ ਫਿਰ ਮੈਂ ਗੇੜਾ ਗਾੜੀ ਕਰਾਉਣਾ ਠੀਕ ਹੈ ਠੀਕ ਹੈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮੇਰਾ ਪਰਮਿੰਦਰ ਸਿੰਘ ਪੁੰਨੂ ਕਾਤਰੋਂ ਪੁੰਨੂ ਮਤਲਬ ਘਰ ਦਾ ਨਾ ਛੋਟਾ ਨਾ
एक कुछ शेयर मेरे याद आ गए दोस्तों कुछ यार साडे बड़े ही महान बन गए पैर पूंजे नहीं लाउंदे आसमान बन गए क्या बात असी पत्थरां नूं घड़ के सिखाया बोलना ओह बोलन की लगे भगवान बन गए कुछ यार साडे बड़े ही महान बन गए क्या बात बड़ा घैंट लिखिया बेबे सासिका तगड़े माता ठीक है पुत्र क्या बात है कितनी उम्र होगी बेबे 75 साल दी है 75 साल ही होगी है ना तुम्हारी कितनी होगी 60 साल 60 साल तू ही ना बूढ़े लगते हो देख लो बेबे बेबे जवान भई है ना बेबे जवान भई है हद से किना ना जवानी दे ना दे द्वार ना लगी जनों की चक्कर है हैं पहली बार होए अच्छा तोड़े पहली बार आए फिर पहली बार क्यों कैमरे तो दूजी बार आ गए अच्छा इदा का पहली बार आए हाँ कटो फिर सारे 100-100 रुपया कटो पहली बार असं क्यों दीजिए अच्छा पहला दस देखो बेबे कि सियानिया मेनू कहने तू दे के जा बन दो तू ही कहना पहली जो भी आता पिंड च मदारी आता 100-100 रुपया देने ना ते मैं कितों चल गया मैनू देने तुसी चलो सत श्री अकाल जी देसी पंजाब मेरा देसी पंजाब लो जी देसी पंजाब की देसी साथ लगा दी है पिंड कातरों के विच ते अज दी इस महफिल विच रंग भरेगा पंजाबी लोक गायक गुरी तालीवाह ਗੁਰੀ ਸਭ ਤੋਂ ਪਹਿਲਾਂ ਦੇਸੀ ਪੰਜਾਬ ਤੁਹਾਡਾ ਸਵਾਗਤ ਹੈ ਜੀ ਸ਼ੁਕਰੀਆ ਜੀ ਮਿਹਰਬਾਨੀ ਥੈਂਕ ਯੂ ਅੱਛਾ ਗੁਰੀ ਵੀਰੇ ਪਹਿਲਾਂ ਬਿਲੋਂਗ ਕਿੱਥੋਂ ਕਰਦੇ ਹੋ ਔਰ ਗਾਇਕੀ 'ਚ ਕਿਵੇਂ ਸ਼ੌਂਕ ਪੈ ਗਿਆ ਮੇਰਾ ਪਿੰਡ ਮੜੌੜਾ ਜੀ ਰੱਖੜਾ ਮੜੌੜਾ ਨਾਭਾ ਪਟਿਆਲਾ ਰੋਡ 'ਤੇ ਪੈ ਜਾਂਦਾ ਅੱਛਾ ਪਟਿਆਲਾ ਜ਼ਿਲ੍ਹੇ 'ਚ ਹਾਂਜੀ ਪਟਿਆਲਾ ਡਿਸਟ੍ਰਿਕਟ ਤੋਂ ਆ ਜੀ ਅਤੇ ਗਾਇਕੀ ਤਾਂ ਮੇਰੀ ਸ਼ੁਰੂ ਤੋਂ ਚੌਥੀ ਕਲਾਸ 'ਚ ਪਹਿਲੀ ਵਾਰ ਗੀਤ ਗਾਏ ਸੀ ਸਕੂਲਾਂ 'ਚ ਫਿਰ ਕਾਲਜਾਂ 'ਚ ਅਤੇ ਹੁਣ ਤਰ੍ਹਾਂ ਤਰ੍ਹਾਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਅਖਾੜੇ ਲਾਉਂਦੇ ਹਾਂ ਅੱਛਾ ਕਿਵੇਂ ਸ਼ੌਂਕ ਕਿਵੇਂ ਪੈ ਗਿਆ ਵੀ ਜਾਂ ਕੋਈ ਉਸਤਾਦ ਕਿਹੜੇ ਤਾਰੇ ਸਨ ਕਿ ਜਾਂ ਕਿਸੇ ਤੋਂ ਪ੍ਰੇਰਨਾ ਲਈ ਵੀ ਇਸ ਬੰਦੇ ਨੂੰ ਦੇਖ ਕੇ ਮੈਂ ਗਾਇਕ ਹੀ ਬਣਨਾ ਬਸ ਮੈਂ ਸ਼ੁਰੂ ਦੇ ਵਿੱਚ ਮੈਨੂੰ ਗਾਉਣ ਦਾ ਸ਼ੌਂਕ ਸੀ ਸਕੂਲਾਂ ਦੇ ਵਿੱਚ ਅਤੇ ਉਹ ਹੌਲੀ ਹੌਲੀ ਵੱਧਦਾ ਪਹਿਲਾਂ ਸ਼ੌਂਕ ਸੀ ਹੁਣ ਰੁਜ਼ਗਾਰ ਵੀ ਬਣ ਗਿਆ ਨਾਲ ਉਸਤਾਦ ਕੌਣ ਉਸਤਾਦ ਮੇਰੇ ਨਾਭੇ ਤੋਂ ਰਮੇਸ਼ ਪਾਂਡਾ ਜੀ ਉਹਨਾਂ ਤੋਂ ਪਾਂਡਾ ਜੀ ਉਹਨਾਂ ਕੋਲ ਸ਼ੁਰੂ ਤੋਂ ਉਹਨਾਂ ਤੋਂ ਸਿੱਖਿਆ ਜੀ ਸ਼ੁਰੂ ਤੋਂ ਲੈ ਹੁਣ ਵੀ ਸਿੱਖ ਰਹੇ ਹੋ ਹੁਣ ਬਸ ਚੱਲੀ ਜਾਂਦਾ ਜੀ ਹੁਣ ਸਿੱਖ ਕੇ ਜਿੰਨਾ ਹੁਣ ਕੀ ਕਹਿੰਦੇ ਪ੍ਰੈਕਟੀਕਲ ਹੋਈ ਜਾਂਦਾ ਪ੍ਰੈਕਟੀਕਲ ਅੱਛਾ ਘਰ ਤੋਂ ਕਿੰਨਾ ਕੁ ਰਿਸਪੋਂਸ ਹੈ ਜਾਂ ਮਿੱਤਰਾਂ ਤੋਂ ਕਿੰਨਾ ਹੱਲਾ ਵਧੀਆ ਜੀ ਸਾਰਾ ਪਿੰਡ ਸਾਥ ਦਿੰਦਾ ਹੈ ਮਾਵਾਂ ਸਾਥ ਦਿੰਦੀਆਂ ਨੇ ਭੈਣਾਂ ਸਾਥ ਦਿੰਦੀਆਂ ਨੇ ਬਜ਼ੁਰਗ ਸਾਥ ਦਿੰਦੇ ਨੇ ਮੇਰੀ ਗਾਇਕੀ ਸਾਫ਼ ਸੁਥਰੀ ਹੈ ਸੱਥ 'ਚ ਬਹਿ ਕੇ ਗਾਉਣ ਵਾਲੀ ਹੈ ਮੈਂ ਤਾਂ ਹੀ ਰਿਹਾ ਤੁਹਾਡੀ ਏਜ 'ਚ ਖਾਸ ਕਰਕੇ ਬਹੁਤ ਘੱਟ ਇਹੋ ਜਿਹੇ ਮੁੰਡੇ ਹੁੰਦੇ ਆ ਜਿਹੜੇ ਇਹੋ ਜਿਹੀ ਗਾਇਕੀ ਜੇ ਸੋਸ਼ਲ ਗਾਇਕੀ ਆ ਤੁਹਾਡੀ ਸਮਾਜਿਕ ਗਾਇਕੀ ਆ ਇਹਨੂੰ ਅਪਣਾਇਆ ਤੁਸੀਂ ਲੋਕਾਂ ਤੋਂ ਹੀ ਸਿੱਖਿਆ ਜੀ ਪਹਿਲਾਂ ਮੈਂ ਰੋਡਾ ਸੀ ਕੇਸਧਾਰ ਹੁਣ ਮੈਂ ਕੇਸਧਾਰ ਇੱਦਾਂ ਰੱਖਿਆ ਪਹਿਲਾਂ ਮੈਂ ਮੋਨਾ ਸੀ ਅੱਛਾ ਗਾਇਕੀ ਲਈ ਲੋਕ ਕਟਾਉਂਦੇ ਆ ਤੁਸੀਂ ਰੱਖੇ ਆ ਬਸ ਮੈਂ ਕਹਿੰਦਾ ਸਾਫ਼ ਸੁਥਰਾ ਗਾਉਣਾ ਤਾਂ ਪਹਿਲਾਂ ਆਪਣੇ ਆਪ ਨੂੰ ਸਾਫ਼ ਸੁਥਰਾ ਬਣਾਉਣਾ ਪਊਗਾ ਫਿਰ ਲੋਕਾਂ 'ਚ ਆਪਾਂ ਸਾਫ਼ ਸੁਥਰਾ ਗਾ ਸਕਦੇ ਕਿਹੜੇ ਗੀਤ ਤੋਂ ਸ਼ੁਰੂਆਤ ਕਰ ਲੱਗੇ ਮੇਰਾ ਗੀਤ ਆਇਆ ਸੀ ਜੀ ਪਿੱਛੇ ਗਾਉਣ ਵਾਲੇ ਕਹਿੰਦੇ ਜੱਟ ਕੁੰਡੀ ਮੁੱਛ ਰੱਖੇ ਜਿਹੜੇ ਫਾਹੇ ਲੈਂਦੇ ਉਹ ਵੀ ਦੱਸੋ ਕੌਣ ਨੇ ਉਹ ਵੇਚ ਕੇ ਜ਼ਮੀਨ ਕਾਕਾ ਸ਼ਹਿਰ ਜਾ ਕੇ ਬੈਠ ਗਿਆ ਪਾਲੀ ਕੋਠੀ ਜਾ ਕੇ ਜੀ ਟੀ ਰੋਡ ਤੇ ਅਕਲਾਂ ਨੂੰ ਹੱਥ ਮਾਰ ਬੈਠ ਕੇ ਤਾਂ ਸੋਚ ਮਾਪੇ ਛੱਡ ਆਇਆ ਪਿੱਛੇ ਕਿਹੜੇ ਮੋੜ ਤੇ ਹੋ ਜੱਟਾ ਤੈਨੂੰ ਤੇਰੇ ਹੋਸ਼ ਪੁਣੇ ਮਾਰ ਜਾਣਾ ਵੇ ਤੇਰੇ ਬੱਚਿਆਂ ਨੂੰ ਖਾ ਜਾਣਾ ਫੋਨ ਨੇ ਗਾਉਣ ਵਾਲੇ ਕਹਿੰਦੇ ਜੱਟ ਕੁੰਡੀ ਮੁੱਛ ਰੱਖੇ ਜਿਹੜੇ ਫਾਹੇ ਲੈਂਦੇ ਉਹ ਵੀ ਦੱਸੋ ਕੌਣ ਨੇ ਦੁੱਧ ਵੇਚ ਵੇਚ ਮਾਂ ਨੇ ਪੜ੍ਹਨ ਸਕੂਲ ਲਾਇਆ ਕਾਕਾ ਫਿਰੇ ਕਰਦਾ ਜੀ ਆਸ਼ਕੀ ਇਸ਼ਕੇ ਦੇ ਪੇਪਰਾਂ ਚੋਂ ਪਾਸ ਹੋਇਆ ਫਿਰੇ ਉਹ ਕਿਤਾਬਾਂ ਵਿੱਚੋਂ ਹੋਣਾ ਦੱਸੋ ਪਾਸ ਕੀ ਹੋ ਚਿੱਟੀਆਂ ਪੱਗਾਂ ਨੂੰ ਦਾਗ ਫਿਰਦੇ ਉਹ ਲਾਉਂਦੇ ਹੋ ਜਦੋਂ ਆਪਣੇ ਤੇ ਆਈ ਨੀਵੀਂ ਹੋਣਾ ਧੌਣ ਨੇ
ਗਾਉਣ ਵਾਲੇ ਕਹਿੰਦੇ ਜੱਟ ਗੇੜੀ ਰੂਟ ਜਾਵੇ ਜਿਹੜੇ ਫਾਹੇ ਲੈਂਦੇ ਉਹ ਵੀ ਦੱਸੋ ਕੌਣ ਨੇ ਜੂਨੀਆਂ ਚ ਜਾ ਕੇ ਦੇਖ ਫੁੱਟੇ ਸਾਡੇ ਲੇਖ ਸੂਟੇ ਕੁੜੀਆਂ ਨੇ ਲਾਉਂਦੀਆਂ ਹੋ ਘਰੋਂ ਭੱਜ ਭੱਜ ਲਵ ਮੈਰ ਜਾਂ ਕਰਾਵੋ ਕਦੇ ਮਾਵਾਂ ਇਹ ਨਹੀਂ ਚਾਹੁੰਦੀਆਂ ਮਿੱਦਣਾ ਜੇ ਗੰਦ ਗੁਰੀ ਗਾਉਣਾ ਕਰ ਬੰਦ ਖੱਟਿਆ ਕੀ ਗਾਉਣ ਨੇ ਗਾਉਣ ਵਾਲੇ ਕਹਿੰਦੇ ਜੱਟ ਟੋਚਣਾ ਦੇ ਸ਼ੌਂਕੀ ਜਿਹੜੇ ਫਾਹੇ ਲੈਂਦੇ ਉਹ ਵੀ ਦੱਸੋ ਕੌਣ ਨੇ ਹਾਂਜੀ ਸਾਡੀ ਗੁਰੀ ਬਾਈ ਨੂੰ ਗੁਜ਼ਾਰਿਸ਼ ਹੈ ਕਿ ਕੋਈ ਉਹਨਾਂ ਦਾ ਆਉਣ ਵਾਲਾ ਨਵਾਂ ਲੇਟੈਸਟ ਗੀਤ ਕੋਈ ਪੇਸ਼ ਕਰ ਸਕਦੇ ਨੇ ਤਾਂ ਸਾਨੂੰ ਜ਼ਰੂਰ ਸੁਣਾਉਣ ਸਾਡੀ ਇਹੀ ਮੰਗ ਹੈ ਜੀ ਇਹ ਹੂਕ ਹੈ ਜੀ ਉਹਨਾਂ ਮਾਵਾਂ ਦੀ ਜਿਨ੍ਹਾਂ ਦੇ ਪੁੱਤ ਜਵਾਨੀ ਪਹਿਰੇ ਨਸ਼ਿਆਂ ਦੇ ਹੜਾਂ ਵਿੱਚ ਰੁੜ ਗਏ ਜੀ ਉਹਨਾਂ ਵੱਲ ਕੀ ਬਾਤ ਬੇ ਅੱਜ ਚੁੱਪ ਕਰ ਕਾਹਤੋਂ ਸੌਂ ਗਿਆ ਮੂੰਹੋਂ ਸੋਹਣਿਆ ਕਿਉਂ ਨਹੀਂ ਬੋਲਦਾ ਬੇ ਅੱਜ ਚੁੱਪ ਕਰ ਕਾਹਤੋਂ ਸੌਂ ਗਿਆ ਮੂੰਹੋਂ ਸੋਹਣਿਆ ਕਿਉਂ ਨਹੀਂ ਬੋਲਦਾ ਤੇਰੇ ਪਿਓ ਦੀ ਸ਼ਰਾਬ ਨੇ ਜਵਾਨੀ ਰੋੜਤੀ ਹੋ ਤੇਰੇ ਟੀਕਿਆਂ ਨੇ ਪੁੱਤਾ ਵੇ ਬੜਾ ਪਰੋਲਤਾ ਤੇਰੇ ਪਿਓ ਦੀ ਸ਼ਰਾਬ ਨੇ ਜਵਾਨੀ ਰੋੜਤੀ ਵੇ ਤੇਰੇ ਟੀਕਿਆਂ ਨੇ ਪੁੱਤਾ ਵੇ ਬੜਾ ਪਰੋਲਤਾ ਤੇਰੇ ਪਿਓ ਦੇ ਜਾਣ ਪਿੱਛੋਂ ਤੇਰੇ ਤੇ ਸੀ ਆਸਾਂ ਹਾਲੇ ਵੀ ਵਖਤ ਕਰੇ ਆ ਜਾਵੇ ਤੇਰੇ ਨਾਲੋਂ ਛੋਟੀ ਘਰੇ ਬੈਠੀ ਇੱਕ ਵਾਰੀ ਪਹਿਲਾਂ ਉਸ ਦੇ ਤਾਂ ਫਰਜ਼ ਨਵਾ ਜਾਵੇ ਤੇਰੇ ਨਾਲੋਂ ਛੋਟੀ ਘਰੇ ਬੈਠੀ ਇੱਕ ਵਾਰੀ ਪਹਿਲਾਂ ਉਸ ਦੇ ਤਾਂ ਫਰਜ਼ ਨਵਾ ਜਾਵੇ ਅੱਗ ਲੱਗ ਜਾਵੇ ਇਹਨਾਂ ਸਰਕਾਰਾਂ ਨੂੰ ਜਿੰਨਾ ਬੱਚਿਆਂ 'ਚ ਜ਼ਹਿਰ ਘੋਲਤਾ ਤੇਰੇ ਪਿਓ ਦੀ ਸ਼ਰਾਬ ਨੇ ਜਵਾਨੀ ਰੋੜਤੀ ਹੋ ਤੇਰੇ ਟੀਕਿਆਂ ਨੇ ਪੁੱਤਾ ਵੇ ਬੜਾ ਪਰੋਲਤਾ ਹੋ ਰੋਕੀ ਵੇ ਮੜਾਉਣ ਵਾਲਿਆ ਹਾਏ ਹੋ ਰੋਕੀ ਵੇ ਮੜਾਉਣ ਵਾਲਿਆ ਪੁੱਤ ਨਸ਼ਿਆਂ ਦੇ ਹੜਾਂ ਵਿੱਚ ਰੁੜ ਗਏ ਹੋ ਮਾਵਾਂ ਜਿਉਣ ਕੀ ਦੇ ਆਸਰੇ ਬੇ ਮਾਵਾਂ ਜਿਉਣ ਕੀ ਦੇ ਆਸਰੇ ਪੁੱਤ ਜਿਨ੍ਹਾਂ ਦੇ ਜਵਾਨੀ ਪਹਿਰੇ ਤੁਰ ਗਏ ਹੋ ਰੋਕੀ ਵੇ ਮੜਾਉਣ ਵਾਲਿਆ ਹੁੰਦਾ ਚਰਖਾ ਰੋਜ਼ ਪੁਰਾਣਾ ਚਰਖਾ ਰੋਜ਼ ਪੁਰਾਣਾ ਚਰਖਾ ਰੋਜ਼ ਪੁਰਾਣਾ ਕੁੜੀਏ ਕਤਲਨੀ ਚਰਖਾ ਰੋਜ਼ ਪੁਰਾਣਾ ਕੁੜੀਏ ਕਤਲਨੀ ਇਹਨੇ ਆਖਰ ਨੂੰ ਟੁੱਟ ਜਾਣਾ ਕੁੜੀਏ ਕਤਲਨੀ ਹੁੰਦਾ ਚਰਖਾ ਰੋਜ਼ ਪੁਰਾਣਾ ਅੱਲੜੀ ਉਮਰੇ ਕਤਰਾ ਅੱਜ ਨਹੀਂ ਉਲਝਦੀ ਤਾਣੀ ਕੁਝ ਨਹੀਂ ਦੇਣਾ ਜੋ ਸਖੀਆਂ ਦੀ ਟਾਣੀ ਜੋ ਸਖੀਆਂ ਦੀ ਟਾਣੀ ਘਰ ਵਾਲਾ ਤੈਨੂੰ ਮੇਣੇ ਮਾਰੂ ਘਰ ਵਾਲਾ ਤੈਨੂੰ ਮੇਣੇ ਮਾਰੂ ਇੰਨਾ ਨਹੀਂ ਛਡਾਉਣਾ ਨੀ ਕੁੜੀਏ ਕੱਤ ਲੈਣੀ ਮੋੜ ਕੇ ਹੋਣਾ ਚਰਖਾ ਰੋਜ਼ ਪੁਰਾਣਾ ਚਰਖਾ ਰੋਜ਼ ਪੁਰਾਣਾ ਕੁੜੀਏ ਕੱਤ ਲੈਣੀ ਇਹਨੇ ਆਖਰ ਨੂੰ ਟੁੱਟ ਜਾਣਾ ਕੁੜੀਏ ਕੱਤ ਲੈਣੀ ਵਿੱਚ ਬੁੜੇ ਪੇ ਕੱਤਿਆ ਨਹੀਂ ਜਾਣਾ ਚਰਖਾ ਗਰਦ ਨਾਲ ਭਰਜੂ ਤੰਦ ਪਾਵੇਂਗੀ ਦੱਸ ਕਿਹਦੇ ਤੇ ਦਿਲ ਤੱਕੜਾ ਜਰ ਫੜਜੂ ਤੰਦ ਪਾਵੇਂਗੀ ਦੱਸ ਕਿਹਦੇ ਤੇ ਦਿਲ ਤੱਕੜਾ ਜਰ ਫੜਜੂ ਲੰਘਿਆ ਵੇਲਾ ਹੱਥ ਨਹੀਂ ਆਉਣਾ ਲੰਘਿਆ ਵੇਲਾ ਹੱਥ ਨਹੀਂ ਆਉਣਾ ਜੋ ਵੀ ਨੇ ਲੰਘ ਜਾਣਾ ਨੀ ਕੁੜੀਏ ਕੱਤ ਲੈਣੀ ਮੁੜ ਕੇ ਹੁੰਦਾ ਚਰਖਾ ਰੋਜ਼ ਪੁਰਾਣਾ ਚਰਖਾ ਰੋਜ਼ ਪੁਰਾਣਾ ਕੁੜੀਏ ਕੱਤ ਲੈਣੀ ਇਹਨੇ ਆਖਰ ਨੂੰ ਟੁੱਟ ਜਾਣਾ ਕੁੜੀਏ ਕੱਤ ਲੈਣੀ ਹੁੰਦਾ ਚਰਖਾ ਰੋਜ਼ ਪੁਰਾਣਾ ਚਰਖਾ ਰੋਜ਼ ਪੁਰਾਣਾ ਚਰਖਾ ਰੋਜ਼ ਪੁਰਾਣਾ ਚਰਖਾ ਰੋਜ਼ ਪੁਰਾਣਾ ਲਓ ਜੀ ਦੇਸੀ ਪੰਜਾਬ ਦੀ ਦੇਸੀ ਸੱਥ ਲੱਗੀ ਸੀ ਪਿੰਡ ਕਾਤਰੋਂ ਦੇ ਵਿੱਚ ਇੱਥੇ ਹੁੰਦੀ ਹੈ ਸਮਾਪਤ ਗੁਰੀ ਧਾਲੀਵਾਲ ਸਾਹਿਬ ਸਵਾਦ ਆ ਗਿਆ ਯਾਰ ਥੈਂਕ ਯੂ ਜੀ ਸ਼ੁਕਰੀਆ ਜੀ ਕਾਤਰੋਂ ਪਿੰਡ ਦਾ ਨਗਰ ਦਾ ਬਜ਼ੁਰਗਾਂ ਦਾ ਔਰ ਜੋਸ਼ ਤੜਕਾ ਦੀ ਸਾਰੀ ਟੀਮ ਦਾ ਬਹੁਤ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜੀ ਥੈਂਕ ਯੂ ਲਓ ਜੀ ਅਗਲੀ ਵਾਰ ਕਿਸੇ ਹੋਰ ਪਿੰਡ 'ਚ ਮਿਲਦੇ ਹਾਂ ਕਿਸੇ ਹੋਰ ਗਾਇਕ ਗਾਇਕਾ ਜਾਂ ਕਿਸੇ ਮਹਾਨ ਹਸੀ ਦੇ ਤੁਹਾਨੂੰ ਰੂਬਰੂ ਕਰਾਵਾਂਗੇ ਤਾਂ ਗੁਰਨਾਮ ਸਿੱਧੂ ਮੰਗਦਾ ਇਜਾਜ਼ਤ ਰੱਬ ਰੱਖਾਂ ਸਾਈਆਂ ਵੇ ਸਾਈਆਂ ਵੇ ਸਾਈਆਂ ਵੇ ਸਾਈਆਂ ਸਾਈਆਂ ਵੇ ਸਾਈਆਂ ਵੇ ਸਾਈਆਂ ਵੇ ਸਾਈਆਂ ਤੇਰੇ ਨਾਲ ਪਰੀਤਾਂ ਪਾਈਆਂ ਨਾਲ ਪਰੀਤਾਂ ਪਾਈਆਂ ਤੇਰੇ ਨਾਲ ਪਰੀਤਾਂ
ਪਾਈਆਂ ਸਾਈਆਂ ਵੇ ਸਾਈਆਂ ਵੇ ਸਾਈਆਂ ਵੇ ਸਾਈਆਂ ਸਾਈਆਂ ਵੇ ਸਾਈਆਂ ਵੇ ਸਾਈਆਂ ਵੇ ਸਾਈਆਂ ਤੇਰੇ ਨਾਂ ਦਾ ਚਰਖਾ ਡਾਵਾਂ ਤੇਰੇ ਨਾਂ ਦਾ ਚਰਖਾ ਡਾਵਾਂ ਤੰਦ ਉੱਤੇ ਤੇਰੇ ਨਾਂ ਦੇ ਪਾਵਾਂ ਤੰਦ ਉੱਤੇ ਤੇਰੇ ਨਾਂ ਦੇ ਪਾਵਾਂ ਤੇਰੇ ਨਾਂ ਦਾ ਚਰਖਾ ਡਾਵਾਂ ਤੰਦ ਉੱਤੇ ਤੇਰੇ ਨਾਂ ਦੇ ਪਾਵਾਂ ਹੁਣ ਪੂਣੀਆਂ ਕੱਤਣੀਆਂ ਆਈਆਂ ਸਾਈਆਂ ਵੇ ਸਾਈਆਂ ਓ ਸਾਈਆਂ ਵੇ ਸਾਈਆਂ ਵੇ ਸਾਈਆਂ ਵੇ ਸਾਈਆਂ ਸੱਦ ਕੇ ਮੈਂ ਜਾਵਾਂ ਤੇਰੇ ਸਾਈਆਂ ਵੇ ਸਾਈਆਂ ਵੇ ਸਾਈਆਂ ਵੇ ਸਾਈਆਂ ਵਾਰੇ ਵਾਰੇ ਜਾਵਾਂ ਤੇਰੇ ਸਾਈਆਂ ਵੇ ਸਾਈਆਂ ਵੇ ਸਾਈਆਂ